हमने फैसला किया है इस गरीबी को अंधकार को प्रकाश में बदल दें। विवाह सिनेमा जलंधर विच बहुजन समाज के लोग काला मूवी देखन पहुंचे अते बहुजन समाज के लोग काला मूवी देख के बहुत उत्साहित होए अते शो हाउसफुल रहा। यह मूवी अंबेडकरवादी सोच नूं बढ़ावा दिंदी, निडरता अते एकजुट होण दी प्रेरणा दिंदी है। अते विवाह सिनेमा जय भीम जय भारत के नारियां नाल गूंज उठा। विशेष तौर पर मूवी काला मूवी देखने पहुंची हुई थी और असि उन्होंने विचार जानी और मूवी देखने और की सीखा। जय भीम जय भारत जय वाल्मीकि। असी हमने हमने मूवी देख के बाहर आए हैं और बिल्कुल ही इहो जिहियां सानूं मूवीज़ की लोड़ है और साढ़े बच्चों क्योंकि ये मूवी जी जागरूक करती है सानूं, क्योंकि ये एक बंदा जिहड़ा है वो सिस्टम के खिलाफ नहीं लड़ सकता, वो उन्हें खत्म कर सकते हैं, पर सानूं जिहड़ा समूहिक तौर पर असी जो इकट्ठे होवांगे तो असी जिहड़ा अपना राज कायम कर सकते हैं और असी अपनी हर गल मनवा सकते हैं। और बहुत ही सिक्ख्यादायक मूवी है, साढ़े जिहड़े समाज में ये मूवी देखनी चाहिए है। सो सारियां नूं असी अपील करते हैं कि जरूर ये जिहड़ी मूवी देखन। सो बहुत बहुत धन्यवाद। जय भीम जय। असी काला मूवी का शो हुणे हुणे देख के आए हैं ते मैं इस मूवी के थ्रू मैं लोगों को यही कहना चाहती हाँ कि गल बाबा साहब के मिशन तो अगे नहीं गई, तो गल बाबा साहब के मिशन तो अगे जानी चाहिए सी। से एको एक हल है कि साडा राज स्थापित होना चाहिए है, तो मूवी देखो तो असं यही उम्मीद करते हैं कि साडा राज जरूर आएगा। तो लास्ट में मैं यही कहना चाहती हाँ कि समुद्र पार है कीता मारूथल पार है करना, असी कुट कुट के जीने तो अणख दे नाल है मरना, असी कुट कुट के जीने तो अणख दे नाल है मरना। जय भीम जय भारत जय भारत। अज क्रांति टीवी की टीम काला मूवी देखने असी उन्होंने इतने जो दर्शक काला मूवी देख के आए हैं बहुजन समाज के हित दे विच मूवी है उसके बारे उन्होंने विचार जान लिया, उन्होंने मूवी कितना भी लगी है। हाँ जी सर। जय भीम जय भीम जय भारत। मैं इस मूवी सुरिंदर जी के कहने अपने परिवार से देखना आया। ये मूवी देख के ये लगता है कि इस एक जबरदस्त सोसाइटी वास्ते वो थीम छड़िया गया है जिहड़ा साडे समाज के एक बड़ा संदेश बनया हुआ है। इस मैसेज आता है कि सानू करना की चाहिए है, एजुकेशन का ये जिक्र आया है। एजुकेशन तो भाव है कि सानू अपने हकों की पहला तो पहचान होएगी, फिर उसके इकट्ठे होकर प्रोवाइड करने का संकल्प लैके अगे बढ़ना होएगा ताकि असी ये जो समाजिक बुराइयां करीतियां मुश्किल ने इन्हों अपने समाज की बेहतरी लिए अपने कौम की बेहतरी लिए अपने देश की बेहतरी लिए अपने यत्ना ना दूर कर सके। इस फिल्म विच एक बहुत बड़ा संदेश उस समाज के वर्ग में जाता है जिन्होंने सदियों को समाज के ज़्यादा वर्ग में नकारिया है पिछाड़िया है उन्होंने हाथ खोए ने उन्होंने ये मैसेज आता है कि हुण इस तरह की वधीकियां अगे चलन वाले नहीं हो, समाज जागरूक हो चुका है। जे तुसीं अपने आप ये वधीकियां खत्म नहीं करोगे तो समाजिक हक असीं जिते संविधानिक तौर पर लवेंगे उत्थे सानूं हथियार चुकन की संघर्ष करन की लड़ाई लड़न की बिल्कुल साडे च कमी नहीं है, असीं तैयार। सो मैं इस संदेश लोगों तक पहुँचाना चाहिए ताकि समाज अपने हकों तो जागरूक होकर इकट्ठा होकर अपने हकों की राखी लई उन्हां दी प्राप्ति लई चंगी तरह लड़ सकता है। यह भी आज हरनेक खामरा जी और सुभाष बोस जी जो साढ़े जुड़े हैं जो काला मूवी देखे हैं, आज असं उन्होंने विचार दिया कि
ਸਿਹਤ ਸਾਡੇ ਸਮਾਜ ਨੂੰ ਦੇ ਰਹੀ ਹੈ ਕਾਲਾ ਮੂਵੀ, ਕਿਉਂਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਬੋਡੀ ਸਮਾਜ ਵੱਲੋਂ ਸਿਨੇਮੇ ਦੇ ਵਿੱਚ ਰਚ ਪਿਆ ਹੈ। ਹਾਊਸਫੁੱਲ ਰਹੇ ਹਨ ਸਿਨੇਮੇ ਦੇ, ਆਓ ਅਸੀਂ ਜੋ ਸੁਭਾਸ਼ ਬੋਸ ਜੀ ਤੋਂ ਵਿਚਾਰ ਜਾਣਦੇ ਹਾਂ। ਜੈ ਭੀਮ ਜੀ, ਜੈ ਭਾਰਤ, ਨਮੋ ਬੁੱਧਾਏ। ਬਹੁਤ ਵੱਡਾ ਮੈਸੇਜ ਦੇ ਰਹੀ ਹੈ ਮੂਵੀ। ਇਹ ਪਹਿਲੀ ਵੱਡੇ ਸਿਨੇਮੇ ਵੱਡੇ ਪੜਦੇ ਦੇ ਫਿਲਮ ਬਣੀ ਹੈ ਜਿਹੜੇ ਸਾਡੇ ਸਮਾਜ ਨੂੰ, ਸਾਡੇ ਸਮਾਜ ਦੇ ਰਾਈਟਸ ਬਾਰੇ ਦੱਸਦੀ ਹੈ ਕਿ ਕਿੱਦਾਂ ਸਾਨੂੰ ਅੰਦੋਲਨ ਕਰਨਾ ਚਾਹੀਦਾ ਹੈ, ਕਿੱਦਾਂ ਸਾਨੂੰ ਮਤਲਬ ਇੱਕਜੁੱਟ ਹੋ ਜਾਣਾ ਚਾਹੀਦਾ ਹੈ। ਅਗਰ ਸਾਡੇ ਕੋਲ ਭੀੜ ਪੈਂਦੀ ਹੈ ਤਾਂ ਸਾਡੇ ਸਮਾਜ ਨੂੰ ਬਿਲਕੁਲ ਚੱਕਾ ਜਾਮ ਕਰ ਦੇਣਾ ਚਾਹੀਦਾ ਆ, ਕਿਉਂਕਿ ਕਿਤੇ ਨਾ ਕਿਤੇ ਸਾਡੇ ਸਮਾਜ ਦਾ ਜੋ ਧੱਕਾ ਹੁੰਦਾ ਆ ਉਹ ਪੂਰਾ ਇਸ ਮੂਵੀ 'ਚ ਦਿਖਾਇਆ ਗਿਆ। ਸਾਡੇ ਬੁੱਧ ਮੰਦਰ ਦਿਖਾਏ ਗਏ, ਸਾਡੇ ਝੰਡੇ ਦਿਖਾਏ ਗਏ, ਕਿ ਉਹ ਪਹਿਲੀ ਮੂਵੀ ਆ ਜਿਹਦੇ ਵਿੱਚ ਮਤਲਬ ਕਿ ਸਾਨੂੰ ਸਾਡਾ ਪੁਰਾਣੇ ਇਤਿਹਾਸ ਨਾਲ ਵੀ ਸਾਡੇ ਨਾਲ ਜਾਣੂ ਕਰਾਇਆ ਗਿਆ। ਔਰ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਦੀਆਂ ਮੂਵੀਆਂ ਹੋਰ ਬਣਨ ਜਿਹੜੀਆਂ ਸਾਡੇ ਸਮਾਜ ਨੂੰ ਸੇਧ ਦੇਣ, ਔਰ ਇੱਦਾਂ ਦੇ ਮਤਲਬ ਕਿ ਜਿਹੜੇ ਮੈਸੇਜ ਆ ਉਹ ਸਮਾਜ ਨੂੰ ਜਾਂਦੇ ਨੇ। ਸਾਡੇ ਬੱਚੇ ਸਾਡੀਆਂ ਜੋ ਘਰਾਂ ਦੇ ਵਿੱਚ ਜੈ ਭੀਮ ਜਾਂ ਹੋਰ ਮਹਾਭਾਰਤ ਰਮਾਇਣ ਛੋਟਾ ਭੀਮ ਦੇਖਦੇ ਆ ਕਿ ਇਹੋ ਜਿਹਾ ਸਾਡੇ ਪਰਿਵਾਰ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਇਹੋ ਜਿਹੀਆਂ ਮੂਵੀਆਂ ਜੋ ਪਰਿਵਾਰ ਵਿੱਚ ਬੈਠ ਕੇ ਜਾਂ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਹਨ। ਬਿਲਕੁਲ ਜੀ, ਮੈਂ ਕਹਿੰਦਾ ਫਿਲਮਾਂ ਇੱਦਾਂ ਹੀ ਦੇਖਣੀਆਂ ਚਾਹੀਦੀਆਂ ਆ। ਦੂਜੀਆਂ ਫਿਲਮਾਂ ਨਾਲ ਸਾਡਾ ਨਾਤਾ ਕੀ ਆ, ਉਹ ਤਾਂ ਸਾਡੇ ਸਮਾਜ ਨੂੰ ਮਤਲਬ ਇੱਕ ਤਰ੍ਹਾਂ ਦਾ ਇਹਦੀ ਲੋਬਿੰਗ ਹੈ ਸਾਡੇ ਇਤਿਹਾਸ ਨੂੰ, ਮਤਲਬ ਕਿ ਉਹ ਵੀ ਸਾਡੇ ਬੱਚਿਆਂ ਨੂੰ ਸਾਡਾ ਫਿਊਚਰ ਖਰਾਬ ਕਰਨ ਵਾਲੀ ਗੱਲ ਆ। ਮੂਵੀਆਂ ਇਹ ਹੋਣੀਆਂ ਚਾਹੀਦੀਆਂ ਸਾਡੇ ਇਤਿਹਾਸ ਨਾਲ ਜਿਹੜੀਆਂ ਰਿਲੇਟਡ ਹੋਣ ਔਰ ਸਾਨੂੰ ਕ੍ਰਾਂਤੀਕਾਰੀ ਸੋਚ ਬਣਾਉਣ ਵਾਲੀਆਂ ਹੋਣ। ਬਿਲਕੁਲ ਇੱਦਾਂ ਦੀਆਂ ਮੂਵੀਆਂ, ਕਿਉਂਕਿ ਜਿਹੜੀ ਇੱਕ ਮੂਵੀ ਹੈਗੀ ਆ ਔਰ ਇੱਦਾਂ ਦੀ ਮੂਵੀ ਤਾਂ ਮਤਲਬ ਕਿ ਮੈਂ ਕਹਿੰਦਾ ਮੈਨੂੰ ਹੁਣ ਤੱਕ ਪਹਿਲੀ ਮੂਵੀ ਦੇਖੀ ਹੈ ਮੈਂ ਜਿਹੜੀ ਮਤਲਬ ਕਿ ਪਿਓਰ ਸਾਡੇ ਅੰਦੋਲਨ ਨਾਲ ਜੁੜੀ ਹੋਈ ਹੈ ਔਰ ਜਿੰਨਾ ਉਹਦੇ ਵਿੱਚ ਜੋ ਇੱਕ ਜੋਸ਼ ਜਜ਼ਬਾ ਦਿਖਾਇਆ ਗਿਆ ਹੈ ਔਰ ਇੱਦਾਂ ਦਾ ਸਾਡੇ ਸਮਾਜ ਨੂੰ ਮਤਲਬ ਕਿ ਜਿਹੜੀ ਉਹ ਡਰ ਸਮਾਜ 'ਚੋਂ ਕੱਢਦੀ ਹੈ ਮੂਵੀ, ਜੋ ਇਹ ਮੂਵੀ ਹੈ। ਸੋ ਇਹ ਸਾਨੂੰ ਸੁਭਾਸ਼ ਬੋਸ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਸੋ ਅਸੀਂ ਆਪ ਸਭ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਮੂਵੀ ਸਾਰੇ ਸਮਾਜ ਨੂੰ ਦੇਖਣੀ ਚਾਹੀਦੀ, ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਹੈ। ਕਾਲਾ ਮੂਵੀ ਜ਼ਰੂਰ ਦੇਖੋ। ਜੈ ਭੀਮ ਜੀ, ਜੈ ਭੀਮ ਜੀ, ਜੈ ਕ੍ਰਾਂਤੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਤੁਹਾਨੂੰ ਜੈ ਭੀਮ ਜੀ ਆਪਣੇ ਹੁਣ ਸਾਡੇ ਨਾਲ ਕਾਲਾ ਮੂਵੀ ਦੇਖ ਕੇ ਆਏ ਕਿਸੇ ਜੈ ਭੀਮ ਜੈ ਭਾਰਤ ਬੋਲਦਾ ਜੀ। ਕਾਲਾ ਮੂਵੀ ਜੋ ਰਜਨੀਕਾਂਤ ਨੇ ਬਣਾਈ ਆ ਉਹ ਸਾਡੇ ਸਮਾਜ ਦਾ ਇੱਕ ਏਡਾ ਵੱਡਾ ਮੈਸੇਜ ਆ ਕਿ ਸਾਨੂੰ ਇਕੱਠੇ ਹੋ ਕੇ ਅਸੀਂ ਕੁਛ ਵੀ ਕਰ ਸਕਦੇ ਹਾਂ ਇਸ ਦੇਸ਼ ਦੇ ਵਿੱਚ। ਜੋ ਇੱਥੇ ਦੀਆਂ ਸਰਕਾਰਾਂ ਜਾਂ ਪੁਲਿਸ ਆ ਉਹ ਸਾਡੇ 'ਤੇ ਕਿੱਦਾਂ ਦੰਗਾ ਕਰਾਉਂਦੀਆਂ ਆ, ਕਿੱਦਾਂ ਸਾਡੇ ਨਾਲ ਭੇਦਭਾਵ ਕਰਦੀਆਂ ਆ, ਔਰ ਰਜਨੀਕਾਂਤ ਨੇ ਇੱਕ ਚੀਜ਼ ਜ਼ਰੂਰ ਦਿਖਾਈ ਆ ਕਿ ਸਾਨੂੰ ਯੂਨਿਟੀ ਕਰਕੇ ਇਸ ਦੇਸ਼ ਦੇ ਵਿੱਚ ਅੱਗੇ ਵਧਣਾ ਹੋਊਗਾ, ਇਸ ਦੇਸ਼ 'ਤੇ ਰਾਜ ਕਰਨਾ ਹੋਊਗਾ ਜਿੰਨਾ ਚਿਰ ਸਾਡੀ ਅਸੀਂ ਇੱਕਜੁੱਟ ਨਹੀਂ ਹੁੰਦੇ। ਜੋ ਰਜਨੀਕਾਂਤ ਨੇ ਸਾਨੂੰ ਮੈਸੇਜ ਦਿੱਤਾ ਆ ਉਸ ਮੈਸੇਜ ਥਰੂ ਅਸੀਂ ਜਾਣੀ ਅੱਗੇ ਵੱਧ ਸਕਦੇ ਹਾਂ। ਔਰ ਰਜਨੀਕਾਂਤ ਜੀ ਨੇ ਇਹ ਜੋ ਫਿਲਮ ਬਣਾਈ ਆ ਕਾਲਾ, ਇਹ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਮੈਸੇਜ ਆ। ਇਸ ਮੈਸੇਜ ਦੇ ਮਾਧਿਅਮ ਥਰੂ ਸਾਨੂੰ ਅੱਜ ਇੱਕਜੁੱਟ ਹੋਣਾ ਚਾਹੀਦਾ ਆ, ਇੱਕਜੁੱਟ ਹੋ ਕੇ ਆਪਣੀ ਪਛਾਣ ਬਣਾਉਣੀ ਚਾਹੀਦੀ ਆ ਔਰ ਆਪਣੀ ਪਛਾਣ ਬਣਾ ਕੇ ਇਸ ਦੇਸ਼ ਦੇ ਆਪਾਂ ਨੂੰ ਹੁਕਮਰਾਨ ਬਣਨਾ ਚਾਹੀਦਾ। ਸਾਨੂੰ ਇੱਕ ਸੰਦੇਸ਼ ਦਿੱਤਾ ਕਿ ਸਾਡੇ ਜਿਹੜੇ ਦੁਸ਼ਮਣ ਦੀ ਸੋਚ ਆ ਉਹ ਹੈ ਡਿਵਾਈਡ ਐਂਡ ਰੂਲ, ਸਿਰਫ ਇੱਕੋ ਇੱਕ ਆਈਡੀਓਲੋਜੀ ਆ ਔਰ ਉਸ ਆਈਡੀਓਲੋਜੀ ਨਾਮ ਬਾਬਾ ਸਾਹਿਬ ਆ ਔਰ ਉਹਨਾਂ ਦੀ ਆਈਡੀਓਲੋਜੀ ਕਹਿੰਦੀ ਹੈ ਯੂਨਾਈਟ ਐਂਡ ਰੂਲ। ਕਦੇ ਹੋ ਜਾਓ ਔਰ ਸੰਘਰਸ਼ ਕਰੋ ਔਰ ਰਾਜ ਕਰੋ। ਕਾਲਾ ਕਲੀਕਲਮ ਫਿਲਮ ਜੋ ਕਿ ਦਲਿਤ ਸਮਾਜ ਵਾਸਤੇ ਇੱਕ ਬਹੁਤ ਅਗਾਂਹ ਵਧੂ ਮੈਸੇਜ ਲੈ ਕੇ ਆਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਖਾਸ ਕਰਕੇ ਦਲਿਤ ਸਮਾਜ ਜਿਨ੍ਹਾਂ ਨੂੰ ਦੋ ਭਾਗਾਂ ਵਿੱਚ ਸਿਆਸਤੀ ਲੋਕਾਂ ਨੇ ਵੰਡਿਆ ਹੋਇਆ ਹੈ, ਅਸੀਂ ਉਮੀਦ ਕਰਦੇ ਹਾਂ ਕਿ ਉਹ ਇਕੱਠੇ ਹੋ ਕੇ ਫਿਲਮ ਦੇਖਣ ਅਤੇ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਬਹੁਤ ਵਧੀਆ ਮੈਸੇਜ ਹੋਏਗਾ। ਇਸ ਦੇ ਵਿੱਚ ਲਾਲ ਰੰਗ ਜੋ ਲਾਸਟ ਦੇ ਵਿੱਚ ਲਾਲ ਰੰਗ ਦਾ ਛਿੜਕਾਅ ਕੀਤਾ ਗਿਆ ਹੈ ਅਤੇ ਲਾਲ ਰੰਗ ਹਜੇ ਖਤਮ ਨਹੀਂ ਹੁੰਦਾ, ਉਸ ਤੋਂ ਬਾਅਦ ਨੀਲਾ ਰੰਗ ਆ ਕੇ ਮਿਕਸ ਹੋ ਜਾਂਦਾ ਹੈ। ਇਹ ਸਿੱਧਾ ਸਿੱਧਾ ਸੁਨੇਹਾ ਹੈ ਕਾਮਨਿਸਟ ਔਰ ਅੰਬੇਡਕਰਵਾਦੀ ਲੋਕਾਂ ਨੂੰ ਇਕੱਠੇ ਹੋਣ ਦਾ। ਜੇ ਇਹ ਦੋਨੇ ਲੋਕ ਇਕੱਠੇ ਹੋ ਕੇ ਸੰਘਰਸ਼ ਕਰਨ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਦਾ ਰਾਜ ਆ ਜਾਏਗਾ। ਜੈ ਭੀਮ ਜੈ ਭਾਰਤ।